हेलो नमस्ते आदाब सत श्री अकाल दोस्तों, मैं हाँ जी थोड़ा सारे का साहिल विडोलिया तो लैके हाजिर हैं थोड़ा अपना फेवरेट शो नाम है जिसका PTC सुपरस्टार। अज साढ़े शो में साढ़े खास मेहमान ने म्यूजिक इंडस्ट्री में अपना खास मुकाम हासिल कर चुके स्टाइलिश टैस अपाचे इंडियन एंड बैली सागू। अपनी गायकी के म्यूजिक नाल पूरी दुनिया ने लोहा मनवा चुके, हुण पंजाबी म्यूजिक इंडस्ट्री के विच भी सारे दे दिलां ते राज कर चुके ने। तो आओ जी फिर शुरू करते हैं PTC सुपरस्टार, तो कर दें इन्हां नाल खास मुलाकात। सत श्री अकाल जी, तुहानू सारयां नूं सत श्री अकाल जी। की हाल चाल साहिल? बहुत वधिया जी, तुहाडा बहुत बहुत स्वागत है जी PTC सुपरस्टार दे विच। ते दोस्तों साडे नाल इत्थे बैठे ने टैब यानी कि टैज बैली सागू, ते नाल ही नाल साडे ने अपाचे इंडियन। सो तुहाडा बहुत बहुत स्वागत करदे आ जी इस शो दे विच। ते सब तो पहले आप गल करांगे यही कोलैबोरेशन दे बारे। हाँ जी। जो टैब एक कोलैबोरेशन तुसी लेके आए हो। हाँ जी। तुसी साडी म्यूजिक इंडस्ट्री दे ओ फनकार हो जिन्होंने म्यूजिक इंडस्ट्री नूं चेंज करके रख दिता सी अपने म्यूजिक नाल, अपने गीतां नाल। सो मैं तुहाडे तो पुछना चाहूंगा टैज, क्योंकि मैनू जो सुनन दे विच आया कि तुहाडा बड़ा वड्डा हाथ है इस दे विच। सो इस दे बारे सानूं दस्सो जी। इहदे विच की हैगा अपना, मतलब इन्हां दोनों नूं मैं इंडिविजुअली जानदा सी। अच्छा जी। अपना भरा वांग प्यार हैगा, ते इहदे नाल वी इह कदे मतलब लाइफ दे विच इहनां नाल तां कदे मिले हैगे आ, ते नाले पहली वारी मिले। अच्छा, पहली वारी वीडियो कीते फिर तां तुसीं। एक्चुअली पता मार्केट दे विच इह वी इक मतलब इक रूमर जिहा फैल गया सीगा कि इह इक दूजे नूं मतलब हेट करदे, मतलब यू नो इहनां दी लड़ाई झगड़ा है, कदे गल भी नहीं की इन्हां ने। अच्छा जी। ते ओ जिवें आर्टिस्ट की जिहड़ी हुंदी है नैचुरली गल, असीं जिथे भी मिलते हुंदे सी इहनूं कदे मिला कहिंदा यार असीं कोलैबोरेशन कर लईए यार कुछ ना कुछ करिए ना, आर्टिस्ट की गल हुंदी है मतलब वैसे उहनूं मिला ओह कहिंदा रहिंदा सीगा। अच्छा। फिर मैं एक दिन दोनों ने कन्न पट के इन्हां नूं बिठाया, मैं कहा असीं इकट्ठे करदे आ। क्या बात है, क्या बात है। हाँ, तो मतलब जो आइडिया बाली भाजी का सीगा जां पाछे भाजी का सीगा ओह इह सीगा कि तुहाडे नाल कोलैबोरेशन करिए। हाँ जी। पर तुसीं की कीता, तुसीं तिन्नां नूं मिला लिया। हाँ, दोनों। क्या बात है। सो उसदा नाम रख दिता टैब। हाँ जी। सो बहुत वधिया तुसीं गीत लैके आए हो, आपां गीत दे बारे भी गल करांगे, पर बाली भाजी ते पाछे भाजी तुहाडे तों पुछना चाहूंगा, जो कि इन्हां ने गल कीती एक मार्केट दे विच रूमर सीगा ਤੁਹਾਡੇ ਬਾਰੇ ਕਿ ਤੁਸੀਂ ਇੱਕ ਦੂਜੇ ਦੇ ਬੜੇ ਕੰਪੀਟੀਟਰ ਹੋ। ਡੋਨਟ ਬਲੀਵ ਰੂਮਰਸ। ਪਰ ਤੁਸੀਂ ਕਦੀ ਮਿਲੇ ਨਹੀਂ ਸੀ ਉਸ ਤੋਂ ਪਹਿਲਾਂ, ਇਸ ਕੋਲੈਬੋਰੇਸ਼ਨ ਤੋਂ ਪਹਿਲਾਂ? ਅਸੀਂ ਰਹਿੰਦੇ ਲੱਗੇ ਹੀ ਆ ਪਰ ਅਸੀਂ ਕਦੀ ਮਿਲਦੇ ਨਹੀਂ ਸੀਗੇ। ਡਿਫਰੈਂਟ ਅਭੀ ਜਿਹਦੇ ਗਾਣੇ ਵੱਜਦੇ ਮੇਰੇ ਵੀ ਗਾਣੇ ਵੱਜਦੇ, ਸੇਮ ਟਾਈਮ ਅਸੀਂ ਸਟਾਰਟ ਕੀਤੀ ਸਾਰੀ, ਅਸੀਂ ਤਿੰਨਾਂ ਨੇ ਸੇਮ ਟਾਈਮ ਕਰੀਅਰ ਵੀ ਸਟਾਰਟ ਕੀਤਾ ਲੇਟ 80s ਦੇ ਵਿੱਚ। ਬਿਲਕੁਲ ਬਿਲਕੁਲ। ਇਹਦੇ ਵੀ ਗਾਣੇ ਵੱਜਦੇ, ਮੇਰੇ ਵੀ, ਇਹਨਾਂ ਦੇ ਵੀ ਵੱਜਦੇ। ਸੋ ਜਿੱਦਾਂ ਨਹੀਂ ਇੰਡਸਟਰੀ ਨੇ ਜਿੱਦਾਂ ਮੀਡੀਆ ਨੇ ਕ੍ਰੀਏਟ ਕਰ ਦਿੱਤਾ, ਉਹਨੇ ਸਾਡੀ ਬਣਦੀ ਨਹੀਂ, ਸਾਡੀ ਕਦੀ ਇੱਦਾਂ ਹੁੰਦੀ ਆ। ਟਰੂ ਟੂ ਅ ਸਰਟਨ ਪੁਆਇੰਟ ਯੈਸ, ਬਿਕੋਜ਼ ਅਸੀਂ ਕਦੀ ਮਿਲਦੇ ਨਹੀਂ ਸੀਗੇ, ਦੋ ਅਸੀਂ ਲਾਗੇ ਰਾਗੇ ਰਹਿੰਦੇ ਹਾਂ। ਸੋ ਇਹਦਾ ਆਈਡੀਆ ਸੀਗਾ ਕਿ ਮੈਨੂੰ ਮਿਲਦਾ ਰਹਿੰਦਾ ਇਹਨੂੰ ਵੀ, ਜਿੱਦਾਂ ਕਿ ਜਿਵੇਂ ਗੱਲ ਫੈਲ ਜਾਂਦੀ ਹੈ ਨਾ ਫਿਰ ਲੋਕ, ਮੀਡੀਆ ਨੇ ਜ਼ਿਆਦਾ ਕਰ ਦਿੱਤਾ ਨਾ ਜਿੱਦਾਂ ਜ਼ਿਆਦਾ ਹੀ ਉਹਨਾਂ ਨੇ ਐਕਸਟ੍ਰੀਮ। ਪਾਚੇ ਭਾਜੀ, ਹੁਣ ਜਿਵੇਂ ਵਾਲੀ ਭਾਜੀ ਨੇ ਕਿਹਾ ਕਿ ਤੁਸੀਂ ਲਾਗੇ ਲਾਗੇ ਰਹਿੰਦੇ ਸੀਗੇ, ਕਦੀ ਕੋਸ਼ਿਸ਼ ਨਹੀਂ ਕੀਤੀ ਮਿਲਣ ਦੀ? ਕਿਉਂਕਿ ਤੁਸੀਂ ਗੀਤ ਤਾਂ ਦੋਵੇਂ ਇੱਕ ਦੂਜੇ ਦੇ ਸੁਣਦੇ ਸੀਗੇ, ਅੰਦਰੋਂ ਅੰਦਰੋਂ ਕੀ ਕੋਈ ਈਗੋ ਪ੍ਰੋਬਲਮ ਸੀ ਜਾਂ ਵੈਸੇ ਸੀ? ਈਗੋ ਪ੍ਰੋਬਲਮ ਸੀ, ਕੰਪੀਟੀਸ਼ਨ ਹੈ ਨਾ, ਜਸਟ ਕੰਪੀਟੀਸ਼ਨ ਹੈ ਸੀਗੀ ਨਾ। ਦੇਰ ਇਜ਼ ਲੋਟਸ ਆਫ ਰਿਸਪੈਕਟ, ਬਟ ਸਾਰੇ ਬਿਜ਼ੀ ਆ ਵਿਦ ਡਿਫਰੈਂਟ ਪਲੇਸਿਸ ਆਲ ਦਾ ਟਾਈਮ, ਬਸ ਕਦੀ ਮਿਲੇ ਨਾ, ਇਟ ਜਸਟ ਡਿਡਨਟ ਹੈਪਨ really. Achari. But there was no problem really. Matlab kadi koshish khud hi nahi kiti. Nahi, apne busy kamach busy se gaya. So obviously mere gaane mere recording India kadi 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 udhar kadi England. Even to this day it's very hard to bring us together. Yeah. Kadi you know it was down to big brother. Sada bada bhai beta. Phone maariya kehnda aajo kam kariye, main kaha theek hai, kehnda patch India na main gaya. ਚਲੋ ਕਰਦੇ ਫਿਰ। ਮੈਨੂੰ ਉਹ ਦਿਨ ਯਾਦ ਹੈ ਜਦ ਪਹਿਲੀ ਵਾਰੀ ਇਹਨਾਂ ਨੂੰ ਇੱਕ ਕਮਰੇ 'ਚ ਬਿਠਾਇਆ, ਅਤੇ ਮੂਡ ਥੋੜ੍ਹਾ ਉਹ ਸੰਬਰ ਜਿਹਾ ਸੀਗਾ ਵੀ ਪਤਾ ਨਹੀਂ ਕਿਹਨੇ ਕਹਿਣਾ ਕੁਛ, ਕੌਣ ਕਹੂਗਾ, ਵਟ ਹੈਪਨ। ਫਿਰ ਉਹ ਆਈਸ ਬ੍ਰੇਕਿੰਗ ਦਾ ਉਹ ਸੀਨ ਬਣ ਗਿਆ, ਫਿਰ ਮੈਨੂੰ ਕੋਈ ਗੱਲ ਨਾ, ਮੈਂ ਹੈਵ ਟੂ ਮੇਕ ਇਟ ਹੈਪਨ, ਯੂ ਨੋ। ਰਾਈਟ ਰਾਈਟ ਜੀ, ਰਾਈਟ। ਸੋ ਇਟ ਵਾਸ ਗੁੱਡ। ਅਪਾਚੇ ਭਾਜੀ, ਤੁਹਾਡੇ ਤੋਂ ਇੱਕ ਬਹੁਤ ਜ਼ਰੂਰੀ ਸਵਾਲ ਇਹ ਹੈ ਕਿ ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਪੰਜਾਬੀ ਸਿੰਗਰਸ ਨਾਲ ਕੋਲੈਬੋਰੇਸ਼ਨ ਕੀਤੀ ਹੈ, ਚਾਹੇ ਆਪਾਂ ਗੱਲ ਕਰੀਏ ਜੈਜ਼ੀ ਭਾਜੀ, ਮਲਕੀਤ ਭਾਜੀ, ਇਸ ਪੂਜਾ ਜੀ, ਇਹ ਕੀ ਰੀਜ਼ਨ ਸੀਗਾ ਇਸ ਦੇ ਪਿੱਛੇ ਕਿ ਇਹਨਾਂ ਨੂੰ ਚੂਜ਼ ਕੀਤਾ ਗਿਆ? ਸਮਟਾਈਮਸ ਯੂ ਨੋ ਦ ਰੀਜ਼ਨ, ਸਮਟਾਈਮਸ ਕੋਲੈਬੋਰੇਸ਼ਨਸ ਹੈਪਨ ਬਿਕੋਜ਼ ਯੂ ਲਾਈਕ ਦੈਟ ਆਰਟਿਸਟ, ਯੂ ਐਡਮਾਇਰ ਦ ਆਰਟਿਸਟ, ਯੂ ਵਾਂਟ ਟੂ ਬ੍ਰਿੰਗ ਸਮਥਿੰਗ ਨਿਊ, ਸਮਟਾਈਮਸ ਜਸਟ ਹੈਪਨਸ, ਯੂ ਮੀਟ ਦੈਮ and it happens, so lots of things are not planned really. But sometimes it happens because you love the song, sometimes you love the song, you know, experiment basically. But nale bhangde de naal jada western music tusi leke aaye ho, oh vi credit tanu hi janda, you know. Pehlo sara gana siga 1992 Arranged Marriage. Haan ji Dol Tumbi, but it was in the British charts, British top 20. Kya baat hai, probably I think pehlo bari you had the Dol and Tumbi in the charts and I was very proud, right. But right.
But look at the subject, arranged marriage. Right, right. Me want girl from Jalandhar city as much as we like Jalebi. So right. Those things are very, very important. It makes you more proud. So it's harder to do that. Next door in all reggae and all pop and try to please and push our culture right to the top. Jidahun, you know, we can work with Jazzy B or Miss Pooja and we introduce their audiences, but I'm also introducing them to my audiences all over the world. Mm-hmm. So collaborations are very, very good for that. Spreading the music, spreading the vibe. Mm-hmm. And spreading up, you know, whole Punjabi sound, roots, culture. ਤੇ ਮਾਂ ਪੇ ਸਾਡੇ ਉਹਨਾਂ ਨੂੰ ਕੰਸਟੈਂਟਲੀ ਇੱਕ ਫਿਕਰ ਹੁੰਦਾ ਪੇ ਆਪਣੇ ਕਲਚਰ ਨਾਲ ਲੂਜ਼ ਕਰਨ ਆਪਣੀ ਮਾਂ ਭਾਸ਼ਾ ਇਹਨਾਂ ਨੂੰ ਆਉਣੀ ਚਾਹੀਦੀ ਹੈ ਆਪਣੀ ਹਿਸਟਰੀ ਬਾਰੇ ਆਪਣੀ ਉਹ ਚੀਜ਼ਾਂ ਜਿਹੜੀਆਂ ਨਾ ਅਸੀਂ ਮਤਲਬ ਮਿਊਜ਼ਿਕ ਦੀ ਥਰੂ ਉਹ ਬੱਚਿਆਂ ਵਾਸਤੇ ਉਹਨਾਂ ਨੇ ਉਸ ਥੋੜ੍ਹਾ ਤਾਂ ਸਿੱਖੂਗੇ ਨਾ ਬਿਲਕੁਲ ਜੀ ਬਿਲਕੁਲ ਇਹਨਾਂ ਕਰਕੇ ਹੁਣ ਜਿਹੜੇ ਬਾਹਰਲੇ ਬੱਚੇ ਰਹਿੰਦੇ ਮੋਸਟਲੀ ਤਾਂ ਇਹ ਨਹੀਂ ਕਹਿੰਦਾ ਮੋਸਟਲੀ ਕੋਈ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਵੀ ਨਹੀਂ ਹੈਗੀ ਆਉਂਦੀ ਨਹੀਂ ਹੈ ਨਾ ਵੀ ਇਹ ਇੱਕ ਥੋੜ੍ਹਾ ਜਿਹਾ ਇੰਸਪਾਇਰਿੰਗ ਚੀਜ਼ ਹੋ ਗਈ ਹੈ ਥਰੂ ਮਿਊਜ਼ਿਕ ਪੇ ਉਹਨਾਂ ਨੂੰ ਆਪਣੇ ਕਲਚਰ ਬਾਰੇ ਥੋੜ੍ਹਾ ਇਸ ਧਿਆਨ ਦੇਣਾ ਚਾਹੀਦਾ ਬਿਲਕੁਲ ਜੀ ਬਹੁਤ ਚੰਗੀ ਗੱਲ ਨਾਲੇ ਵਾਲੀ ਭਾਜੀ ਜੇ ਆਪਾਂ ਤੁਹਾਡੇ ਲਾਈਫ ਦੇ ਬਾਰੇ ਗੱਲ ਕਰੀਏ ਤਾਂ ਤੁਹਾਡੇ ਫਾਦਰ ਦਾ ਵੀ ਇੱਕ ਮਿਊਜ਼ਿਕ ਸਟੋਰ ਸੀਗਾ ਕੀ ਭਾਜੀ ਇਸ ਦੇ ਵਿੱਚ ਮਤਲਬ ਤੁਹਾਡੇ ਕਰੀਅਰ ਦੇ ਵਿੱਚ ਕੀ ਉਸਦਾ ਬਹੁਤ ਵੱਡਾ ਰੋਲ ਹੈ ਕਿ ਤੁਸੀਂ ਉਸ ਮਾਹੌਲ ਦੇ ਵਿੱਚ ਰਹਿ ਕੇ ਇਸ ਮਾਹੌਲ ਦੇ ਵਿੱਚ ਪਏ ਜਾਂ ਤੁਹਾਡਾ ਸ਼ੁਰੂ ਤੋਂ ਇੰਟਰਸਟ ਸੀਗਾ ਨਾਲੇ ਜੋ ਤੁਸੀਂ ਸ਼ੁਰੂਆਤ ਕੀਤੀ ਇੱਕ ਆਪਣਾ ਰੀਮੇਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਤੁਸੀਂ ਗਾਣੇ ਕੀਤੇ ਇਸ ਦੇ ਪਿੱਛੇ ਕਿੰਨਾ ਵੱਡਾ ਮਤਲਬ ਹੱਥ ਰਿਹਾ ਤੁਹਾਡੇ ਫਾਦਰ ਸਾਹਿਬ ਦਾ ਸਾਡੇ ਘਰ ਦੇ ਵਿੱਚ ਮਿਊਜ਼ਿਕ ਤਾਂ 24 ਘੰਟੇ ਵੱਜਦਾ ਰਹਿੰਦਾ ਸੀਗਾ ਸ਼ੁਰੂ ਤੋਂ ਮੰਮੀ ਡੈਡੀ ਦੇ ਵੀ ਕਾਫੀ ਮਿਊਜ਼ਿਕ ਦੇ ਫੈਨਸ ਆ ਮਾਈ ਡੈਡ ਵੈਰੀ ਬਾਲੀਵੁੱਡ ਫੈਨ ਬਲੈਕ ਐਂਡ ਵਾਈਟ ਫਿਲਮ ਇਨਸਾਈਕਲੋਪੀਡੀਆ ਡੀਜੇ ਔਨ ਦ ਲੋਕਲ ਰੇਡੀਓ ਸਟੇਸ਼ਨ ਫਾਰ ਸੋ ਮਨੀ ਇਅਰਸ ਈਵਨ ਟੂਡੇ ਅੱਜ ਵੀ ਡੀਜੇ ਰੇਡੀਓ ਤੇ ਕਰਦੇ ਡੈਡੀ ਮੇਰਾ ਸੋ ਉਹ ਜ਼ਿਆਦਾ ਓਬਵੀਅਸਲੀ ਇੰਡੀਅਨ ਸਟਾਈਲ ਸੀਗਾ ਮੇਰੇ ਘਰ ਦੇ ਵਿੱਚ ਜਦ ਮੈਂ ਗਰੋਅ ਅਪ ਹੁੰਦਾ ਸੀਗਾ ਫਿਰ ਮੈਂ ਕਿਹਾ ਸੀਗਾ ਮੈਂ ਇੰਡੀ ਮਿਊਜ਼ਿਕ ਨਹੀਂ ਲਾਈਕ ਕਰਦਾ ਮੈਂ ਗੋਰਿਆਂ ਦਾ ਮਿਊਜ਼ਿਕ ਲਾਈਕ ਕਰਦਾ ਮੈਂ ਨਾ ਕਦੀ ਇੰਡੀਆ ਗਿਆ ਆਇਆ ਮੈਂ ਸੋ ਸ਼ੁਰੂ ਦੇ ਵਿੱਚ ਮੈਂ ਐਕਸਪੈਰੀਮੈਂਟ ਕਰਕੇ ਮੈਂ ਦੇਖਦਾ ਇੰਗਲਿਸ਼ ਅਮਰੀਕਨ ਗਾਣੇ ਜਾਂਦਾ ਇਹਦਾ ਜੰਮਨ ਬਹੁਤ ਦਿੱਲੀ ਦਾ ਵੈਸੇ ਹਾਂ ਤੁਸੀਂ ਦਿੱਲੀ ਦਿੱਲੀ ਦਾ ਜੰਮਨ ਸੀ ਬਟ ਦੈਨ ਆਈ ਸਿੱਧਾ ਉਸ ਵੇਲੇ ਮੈਂ ਅਸੀਂ ਮੂਵ ਹੋ ਗਏ ਇੰਗਲੈਂਡ ਕੀ ਬਾਤ ਸੋ ਜਿੱਥੇ ਮੈਂ ਰਹਿੰਦਾ ਸੀਗਾ ਉਹ ਮੇਨਲੀ ਉਹ ਬਲੈਕ ਏਰੀਆ ਸੀਗਾ ਮਲਟੀਕਲਚਰਲ ਏਰੀਆ ਜਿੱਥੇ ਆਪਣੇ ਬੰਦੇ ਘੱਟ ਸੀਗੇ ਤਾਂ ਜ਼ਿਆਦਾ ਮੇਰਾ ਮਿਊਜ਼ਿਕ ਸੁਣਦਾ ਸੀਗਾ ਇਟ ਵਾਸ ਅਮਰੀਕਨ ਡਿਸਕੋ ਜੇ ਰੈਗੇ ਹੋਗਾ ਤਾਂ ਮੈਂ ਫਿਰ ਬੈਡਰੂਮ ਦੇ ਵਿੱਚ ਇੱਦਾਂ ਦੇ ਗਾਣੇ ਬਣਾਉਂਦਾ ਰਹਿੰਦਾ ਸੀਗਾ ਫਰ ਸੋ ਮਨੀ ਇਅਰਸ ਮਿਕਸਿੰਗ ਕਰਦਾ ਰਹਿੰਦਾ ਸੀਗਾ ਮੈਂ ਫਿਰ ਐਜ਼ ਦ ਟਾਈਮ ਵੈਨ ਆਮੇ ਹਮ ਫੈਮਿਲੀ ਫਰੈਂਡਸ ਕਹਿੰਦੇ ਸੀ ਇੰਡੀਅਨ ਮਿਊਜ਼ਿਕ ਦੀ ਮਿਕਸ ਕਰਕੇ ਦੇ ਲੈਗਾ ਫਿਰ ਜੇ ਮੈਨੂੰ ਬ੍ਰੇਕ ਮਿਲ ਗਿਆ ਮਲਕੀਤ ਸਿੰਘ ਦਾ ਗਾਣਾ ਹਾਂਜੀ ਹਾਂਜੀ ਇਹ ਜਮਾਨਾ ਤੂੰ ਤੱਕ ਉਹਦਾ ਵੋਕਲ ਮੈਨੂੰ ਮਿਲ ਗਿਆ ਫਿਰ ਉਹਦਾ ਫਸਟ ਸੀਗਾ ਹਾਂਜੀ ਉਹ ਮੇਰੀ ਪਹਿਲੀ ਬ੍ਰੇਕ ਸੀ 89 ਚ 89 ਦੇ ਸੋ ਉਹ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਮੈਂ ਟੀਵੀ ਵੀਡੀਓ ਮੈਂ ਛੱਡ ਦਿੰਦਾ ਮੈਂ ਵੇਚਦਾ ਸੀਗਾ ਟੀਵੀ ਵੀਡੀਓ ਮੈਂ ਇਹ ਕੰਮ ਚ ਬਹੁਤ ਟਾਈਮ ਲੱਗਾ ਨਾਲੇ ਤੁਹਾਡੇ ਤਿੰਨਾਂ ਦੇ ਵਿੱਚ ਇੱਕ ਹੋਰ ਸਿਮਿਲਰ ਇਹ ਚੀਜ਼ ਹੈ ਕਿ ਤੁਸੀਂ ਕਰੀਅਰ ਦੀ ਸ਼ੁਰੂਆਤ ਵੀ 89 ਤਿੰਨਾਂ ਨੇ ਤੁਸੀਂ 90 ਦੇ ਵਿੱਚ ਕੀਤੀ ਹੈ ਸਾਡੇ ਬਰਥਡੇ ਵੀ ਸੇਮ ਮਹੀਨੇ ਦੇ ਵਿੱਚ ਉਸ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਪਰ ਪਾਚੀ ਭਾਜੀ ਬਹੁਤ ਜ਼ਰੂਰੀ ਕੁਐਸਚਨ ਇਹ ਹੈ ਕਿ ਜੋ ਸਾਡੀ ਇੰਡੀਆ ਦੀ ਆਡੀਅੰਸ ਹੈ ਉਹਨਾਂ ਦੇ ਦਿਮਾਗ ਦੇ ਵਿੱਚ ਅਪਾਚੀ ਇੰਡੀਅਨ ਇੱਕ ਰੈਪਰ ਹੈ ਹਾਂਜੀ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਯੂ ਆਰ ਆਰਟਿਸਟ ਨੋ ਨੋ ਓਵਰ ਹੇਅਰ ਦੇ ਯੂਜ਼ ਦ ਵਰਡ ਰੈਪਰ ਸਮ ਕੁਝ ਰੈਪਰ ਹਾਂਜੀ ਇਫ ਯੂ ਨਾਟ ਅ ਸਿੰਗਰ ਯੂ ਆਰ ਰੈਪਰ ਬਟ ਰੈਪਰ ਦੀ ਇੰਟਰਪ੍ਰੀਟੇਸ਼ਨ ਲਵਸ ਦਾ ਇੰਟਰਪ੍ਰੀਟੇਸ਼ਨ ਇਜ਼ ਇਟਸ ਅ ਡਿਫਰੈਂਟ ਲੈਗਾ ਇਜ਼ ਇਟ ਐਕਚੁਅਲੀ ਡਿਫਰੈਂਟ ਕਿ ਰੈਪਰ ਮੀਨਸ ਹਿਪ ਹੌਪ ਰੈਪਰ ਓਕੇ ਜਿਹੜੇ ਮੇਰੀ ਸਟਾਈਲ ਆ ਰੈਗੇ ਸੋ ਦੈਟ ਯੂ ਡੋਨਟ ਕਾਲ ਦੈਟ ਅ ਰੈਪਰ ਇਟਸ ਲਾਈਕ ਡੀਜੇ ਐਮਸੀ ਨੱਚਾਂਗੇ ਰਾਤ ਸੋਹਣਿਓ ਵਈ ਨੱਚਾਂਗੇ ਸਾਰੀ ਰਾਤ ਸੋਹਣਿਓ ਵਈ ਕਰ ਲਓ ਥੋੜਾ ਸਾ ਪਿਆਰ ਸੋਹਣਿਓ ਵਈ ਕਰ ਲਓ ਥੋੜਾ ਸਾ ਪਿਆਰ ਪਿਆਰ ਹੋ ਗਿਆ ਕਿਸੀ ਸੇ ਪਿਆਰ ਹੋ ਗਿਆ ਬਾਤੋਂ ਬਾਤੋਂ ਮੈਂ ਬਤਾ ਦਿਆ ਇਹ ਦਿਲ ਮੇਰਾ ਤੂਨੇ ਚੁੜਾ ਲਿਆ ਸ਼ੀਸ ਕਾ ਤੈਟਸ ਕਿਆ ਬਾਤ ਜੀ ਵੈਰੀ ਨਾਈਸ ਮਤਲਬ ਭਾਜੀ ਤੁਸੀਂ ਦੋਵੇਂ ਗਾਣੇ ਗਾ ਗਏ ਹੈ ਤਾਲੀਆਂ ਜੀ ਗ੍ਰੇਟ ਫਿਰ ਆਪਾਂ ਇੱਕ ਕੰਮ ਕਰਦੇ ਭਾਜੀ ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲੈ ਲੈਂਦੇ ਆ ਠੀਕ ਹੈ ਜੀ ਤੇ ਬ੍ਰੇਕ ਤੋਂ ਬਾਅਦ ਫਿਰ ਆਪਾਂ ਗੱਲ ਕਰਾਂਗੇ ਤੁਹਾਡੇ ਕੋਲੈਬੋਰੇਸ਼ਨ ਦੇ ਬਾਰੇ ਤੁਹਾਡੇ ਗੀਤ ਦੇ ਬਾਰੇ ਜੋ ਹੈ ਪ੍ਰੀਟੀ ਬੇਬੀ ਰਾਈਟ ਜੀ ਸੋ ਦੋਸਤੋ ਵੇਲਾ ਹੋ ਗਿਆ ਜੀ ਛੋਟੇ ਜਿਹੇ ਬ੍ਰੇਕ ਦਾ ਕਿਤੇ ਨਹੀਂ ਜਾਣਾ ਮਿਲਦੇ ਹਾਂ ਜੀ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪੀ ਟੀ ਸੀ ਸੁਪਰ ਸਟਾਰ ਦੇ ਵਿੱਚ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ ਜੀ ਟੈਜ਼ ਬਾਲੀ ਸਾਗੂ ਅਤੇ ਅਪਾਚੇ ਇੰਡੀਅਨ ਅੱਛਾ ਭਾਅ ਜੀ ਜਿਸ ਦੇ ਲਈ ਤੁਸੀਂ ਹੁਣ ਬਹੁਤ ਚਰਚਾ ਦੇ ਵਿੱਚੋਂ ਲੋਕ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਤੁਹਾਡੇ ਗੀਤ ਨੂੰ
ਪ੍ਰੀਟੀ ਬੇਬੀ ਹਾਂਜੀ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਇਹ ਪ੍ਰੀਟੀ ਬੇਬੀ ਕਿਉਂ ਰੱਖਿਆ ਗਿਆ ਨਾਮ ਪਹਿਲੀ ਗੱਲ ਤਾਂ ਇਹ ਹੈਗੀ ਹੈ ਫॉर ਅਸ 3 ਟੂ ਕਮ ਟੁਗੇਦਰ ਤੇ ਮਤਲਬ ਅਸੀਂ ਕਰਨਾ ਕੀ ਹੈ ਕਿਸ ਤਰ੍ਹਾਂ ਦਾ ਗੀਤ ਬਣਾਉਣਾ ਹੈ ਮਤਲਬ ਵਾਟ ਕਾਈਂਡ ਆਫ ਮਿਊਜ਼ਿਕ ਡੂ ਵੀ ਵਾਂਟ ਟੂ ਮੇਕ ਐਂਡ ਆਬਵੀਅਸਲੀ ਵੀ ਹੈਵ ਆਲ ਡਿਫਰੈਂਟ ਇਨ ਡਿਫਰੈਂਟ ਬੈਕਗ੍ਰਾਉਂਡਸ ਐਂਡ ਤੇ ਉਹ ਫਿਰ ਥੋੜਾ ਦਿਮਾਗ ਲਾਣਾ ਪਿਆ ਬੱਲੀ ਨੇ ਮੈਨੂੰ ਥੋੜੇ ਇਨਸਪਾਇਰ ਕੀਤਾ ਕੁਝ ਐਗਜ਼ਾਮਪਲਸ ਯੂ نو ਪੇਸ਼ ਕੀਤੇ ਤੇ ਉਹਦੇ ਵਿੱਚ ਫਿਰ ਮੇਰੀ ਕ੍ਰੀਏਟੀਵਿਟੀ ਸ਼ੁਰੂ ਹੋ ਗਈ ਰਾਈਟ ਜੀ ਮੈਂ ਫਿਰ ਕੰਪੋਜੀਸ਼ਨ ਲਿਖ ਦਿੱਤੀ ਕੰਪੋਜੀਸ਼ਨ ਮੈਂ ਇਹਨੂੰ ਸੁਣਾਇਆ ਕਹਿੰਦਾ ਇਹਨੂੰ ਤਾਂ ਬੜੀ ਮਸਤ ਲੱਗੀ ਫਿਰ ਖੁਦ ਹੀ ਲਿਖਿਆ ਹਾਂ ਜੀ ਹਾਂ ਜੀ ਤੇ ਫਿਰ ਗਾਣੇ ਨੇ ਲਿਖਿਆ ਨਾ ਵਾਹ ਜੀ ਤੇ ਫਿਰ ਮੈਂ ਫਿਰ ਅਪਾਚੀ ਨੂੰ ਕਿਹਾ ਮੈਂ ਕਿਹਾ ਆਹ ਲੈ ਭਾਜੀ ਆਹ ਬਣਾਏਗਾ ਇਹਨੇ ਬੀਟ ਬੂਟ ਇੰਨੀ ਜ਼ਬਰਦਸਤ ਬਣਾਈ ਫਿਰ ਮੈਂ ਕਿਲਰ ਬੀਟ ਕਿਲਰ ਬੀਟ ਯਾ ਰਾਈਟ ਤੇ ਫਿਰ ਸਟੂਡੀਓ ਆ ਕੇ ਇਹਨੇ ਵੀ ਫੱਟੇ ਚੱਕ ਦਿੱਤੇ ਹੋਰ ਕੀ ਹਾਂ ਮੈਂ ਅੰਡਰ ਪ੍ਰੈਸ਼ਰ ਦਾ ਠੀਕ ਹੈ ਜੀ ਮੈਂ ਕਿਹਾ ਮੈਂ ਇੰਡੀਆ ਚੱਲਿਆ ਮੈਨੂੰ ਗਾਣਾ ਹੁਣ ਚਾਹੀਦਾ ਹਾਂ ਜੀ ਇਹਨੇ ਫਿਰ ਦੋ ਤਿੰਨ ਮਤਲਬ ਉਹੀ ਸੋਚ ਸੀ ਕਿ ਵੀ ਵਾਂਟਡ ਯੰਗਸਟਰਸ ਵਾਸਤੇ ਨਾ ਇੱਕ ਰੀਲੀ ਰੌਕਿੰਗ ਕਲੱਬ ਨੰਬਰ ਚਾਹੀਦਾ ਸੀਗਾ ਦੈਟਸ ਵਾਟ ਵੀ ਹੈਡ ਇਨ ਮਾਈਂਡ ਰੀਲੀ ਬਿਲਕੁਲ ਜੀ ਬਿਲਕੁਲ ਮੈਂ ਕਿਹਾ ਕਲੱਬ ਵਾਸਤੇ ਗਾਣਾ ਕਰਨਾ ਹਾਂ ਜੀ ਪਹਿਲਾ ਗਾਣਾ ਸਾਡਾ ਇਕੱਠਾ ਹਾਂ ਜੀ ਰਾਈਟ ਰਾਈਟ ਉਹ ਵੀ ਡਿਫਰੈਂਟ ਸਟਾਈਲ ਦਾ ਰਾਈਟ ਜੀ ਰਾਈਟ ਬੀਟ ਬਿਲਕੁਲ ਅਲੱਗ ਹੈ ਬੀਟ ਤਾਂ ਬਿਲਕੁਲ ਡਿਫਰੈਂਟ ਸਟਾਈਲ ਦੀ ਹੈ ਤਾਂ ਗਾਣਾ ਵੀ ਡਿਫਰੈਂਟ ਸਟਾਈਲ ਦਾ ਹੋਣਾ ਚਾਹੀਦਾ ਪਰ ਮੈਂ ਕਿਹਾ ਜ਼ਿਆਦਾ ਇਦਾਂ ਨਾ ਉਹ ਜਿਹੜੀ ਅੱਜ ਕੱਲ੍ਹ ਸਾਰੇ ਕਰਦੇ ਉਹੀ ਗਾਣਾ ਸੇਮ ਹੋਊਗਾ ਥੋੜਾ ਡਿਫਰੈਂਟ ਉਹ ਭੇਡ ਚਾਲ ਜਿਹੜੀ ਸਾਰੇ ਇਧਰ ਨੂੰ ਤੁਰਦੇ ਉਹੀ ਵੈਂਡੀ ਆ ਦੋ ਬਾਈ ਬੇਸਿਕਲੀ ਹੈਗਾ ਡੈਫੀਨਿਟਲੀ ਪਾ ਜੀ ਕਿਤਨੇ ਕਿਤੇ ਇਹ ਚੈਲੰਜਿੰਗ ਨਹੀਂ ਹੋ ਜਾਣਾ ਤੁਹਾਡੇ ਲਈ ਕਿਉਂਕਿ ਜਿਸ ਹਾਂ ਜਿਸ ਚੀਜ਼ ਨੂੰ ਲੋਕੀ ਆਲਰੇਡੀ ਸੁਣ ਰਹੇ ਉਸ ਤੋਂ ਵੱਖਰਾ ਪਤਾ ਕੀ ਚੈਲੰਜ ਵਿੱਚ ਤਾਂ ਮਜ਼ਾ ਆਉਂਦਾ ਨਾ ਹਾਂ ਦੈਟ ਵਾਸ ਦਾ ਚੈਲੰਜ ਮੀ ਵੀ ਇਹਨਾਂ ਨੂੰ ਜੋਸ਼ ਉਦੋਂ ਪਿਆ ਜਦ ਮੈਨੂੰ ਕਿਹਾ ਆ ਬੀਟ ਤੇ ਗਾਣਾ ਬਣਾਉਣਾ ਤੇ ਇਹ ਤਾਂ ਇਹ ਵੀ ਐਕਸਾਈਟ ਹੋ ਗਿਆ ਸਟੂਡੀਓ ਆ ਕੇ ਸੁਣ ਕੇ ਕਹਿੰਦਾ ਮੈਨੂੰ ਪੇਪਰ ਪੈਨ ਦੇ ਮੈਂ ਤਾਂ ਕੁਝ ਲਿਖਦਾ ਹੁੰਦਾ ਸੀ ਰਾਈਟ ਦਿਸ ਇਜ਼ ਅ ਚੈਲੰਜ ਬਟ ਦੇਰ ਇਜ਼ ਨਥਿੰਗ ਟੂ ਪ੍ਰੂਵ ਯਾ Right. We had lots of fun with it. Studio was magical in the studio. Yeah, and that's our experience. And that's our, you know, the story, Birmingham story, everything just coming together. It was just like it's almost supposed to happen. Bang, it that. It wasn't too much. It was just the vibe. Capture it. Done. Yeah. I waited to work with these guys for a long time. But when it happened, it was just very quick and very honest and very... The timing was perfect. Yeah. How much time did you have? ਗਾਣਾ ਮੈਨੂੰ ਲਿਖਣ ਨੂੰ ਮਤਲਬ ਟੂ ਬੀ ਆਨੈਸਟ ਇਟ ਟੁਕ ਮੀ 1 ਆਵਰ ਅੱਛਾ ਜੀ ਮੈਕਸ ਟੂ ਮੈਕਸ ਤੇ ਦੋ ਘੰਟੇ ਨੂੰ ਲੱਗੇ ਰੈਪ ਵਾਸਤੇ 3 ਮਹੀਨੇ ਮੈਨੂੰ ਲੱਗੇ ਮਿਊਜ਼ਿਕ ਕਰਦੇ 3 ਮਹੀਨੇ ਲੱਗੇ ਐਕਚੁਅਲੀ ਟੂ ਬੀ ਆਨੈਸਟ 1 ਆਵਰ ਇਸ ਟੂ ਲੌਂਗ ਫॉर ਮੀ ਆਈ ਨੋਰਮਲੀ ਡੂ ਇਟ ਇਨ ਅਬਾਊਟ 5 ਮਿੰਟਸ ਆਈ ਕੈਨ ਟੈਲ ਯੂ ਮਾਈ ਟਾਈਮ ਆਫ ਵਰਕ ਵਿਦ ਟਾਸ ਬਿਫੋਰ ਹੀ ਇਜ਼ ਦਾ ਬੈਸਟ Oh. Writer, singer, Hindi, Punjabi, English, although he just writes it. Because over the years I realized that lots of people, they don't write their music. There's a different writer, a bit of this, a bit of that. Him, one time, and he's probably the best in the world. Singer, obviously nothing wrong with that, but obviously some singer can't write songs, but singer is good. So, any chart gaana likh ditta. Achha bhaji, collaboration, jo tusi leke aaye ho, Tab. Ek kadi tusi naam nu, matlab, ਉੱਤੇ ਨੀਚੇ ਵੀ ਕੀਤਾ ਹੋਣਾ ਬੈਟ ਵੀ ਬਣਿਆ ਹੋਣਾ ਏਟੀਵੀ ਬਣਿਆ ਹੋਣਾ ਬਹੁਤ ਏਟੀਵੀ ਤਾਂ ਆਲਰੇਡੀ ਐਗਜ਼ਿਸਟਿੰਗ ਬੈਂਡ ਆ ਸੋ ਆਬਵੀਅਸਲੀ ਉਹ ਤਾਂ ਅਸੀਂ ਕਰਨਾ ਨਹੀਂ ਸੀਗਾ ਤਾਂ ਬੈਟ ਆਬਵੀਅਸਲੀ ਡਿਡਨਟ ਸਾਊਂਡ ਦ ਸੇਮ ਐਕਚੁਅਲੀ ਸਾਡੇ ਗਰੁੱਪ ਚੈਟ ਤੋਂ ਸਟਾਰਟ ਹੋਇਆ ਸੀਗਾ ਕਿ ਅਸੀਂ ਸੋਚਦੇ ਸੀਗੇ ਤਿੰਨਾਂ ਦਾ ਨਾਮ ਕਿੱਦਾਂ ਸਟਾਰਟ ਕਰੀਏ ਕੀ ਕਰੀਏ ਨਾ ਆਬਵੀਅਸਲੀ ਤਾਂ ਫਿਰ ਸਾਡਾ ਗਰੁੱਪ ਚੈਟ ਦੇ ਤੇ ਮੈਂ ਲਿਖ ਦਿੱਤਾ ਸੀਗਾ ਟੀ ਆਈ ਬੀ ਅੱਛਾ ਜੀ ਟੈਸ ਅਪਾਚੀ ਪੈਲੀ ਸੋ ਉੱਥੋਂ ਸ਼ੁਰੂ ਤੋਂ ਅਸੀਂ ਜਦ ਲਿਖਿਆ ਮੈਂ ਵਟਸਐਪ ਦੇ ਉੱਤੇ ਅਸੀਂ ਉਹ ਯੂਜ਼ ਕਰਦੇ ਤਾਂ ਕਿ ਸਾਡੇ ਕੋਲ ਹੋਰ ਨਾਮ ਹੁੰਦਾ ਨਹੀਂ ਸੀਗਾ ਕਿਉਂਕਿ ਲੋਕੀ ਤਾਂ ਸਾਨੂੰ ਨਾਂ ਤਾਂ ਜਾਣਦੇ ਨਹੀਂ ਯੂ ਆਰ ਦਾ ਪਰਸਨ ਬਿਹਾਈਂਡ ਇਹਨੂੰ ਪੈਸੀ ਤਾਂ ਕਹਿਣਾ ਬਟ ਵੀ ਡੋਨਟ ਨੀਡ ਰੀਲੀ ਐਨੀ ਗਿਮਿਕਸ ਯਾ ਵੀ ਡੋਨਟ ਕਿਉਂਕਿ ਲੋਕਰ ਇਹਨੂੰ ਇਹਦਾ ਨਾਮ ਤਾਂ ਸੁਣਨਾ ਮੈਨੂੰ ਬਿਲਕੁਲ ਜੀ ਬਿਲਕੁਲ ਲੇਕਿਨ ਕੋਲਸ ਬਾਇ ਨੇਮ ਐਸੀ ਉਹਦਾ ਕੋਈ ਬੈਂਡ ਬੂਡ ਨਹੀਂ ਆਦਾ ਵੀ ਜਸਟ 3 ਸੋਲੋ ਵੀਡੀਓ ਦਾ ਕਨਸੈਪਟ ਬੜਾ ਅੱਛਾ ਹੈ ਉਸ ਦੇ ਵਿੱਚ ਤੁਸੀਂ ਤਿੰਨਾਂ ਨੇ ਐਕਟ ਕੀਤਾ ਹੈ ਏਅਰਲਾਈਨਸ ਤੁਸੀਂ ਦਿਖਾਈਆਂ ਅਲੱਗ ਅਲੱਗ ਮਤਲਬ ਇਸ ਕਨਸੈਪਟ ਦੇ ਬਾਰੇ ਸਾਨੂੰ ਦੱਸੋ ਕਿ ਉਹ ਕਿਉਂ ਦਿਖਾਇਆ ਗਿਆ ਉਸ ਦੇ ਵਿੱਚ ਕਿਸ ਦਾ ਆਈਡੀਆ ਸੀ ਪਹਿਲੋ ਆਈਡੀਆ ਸੀ ਫਰਸਟ ਆਈਡੀਆ ਵਾਸ ਅਸੀਂ ਇੰਗਲੈਂਡ ਸ਼ੂਟ ਕਰੀਏ ਅੱਛਾ ਜੀ ਬਰਮਿੰਗਮ ਸ਼ੂਟ ਕਰੀਏ ਸਾਡੇ ਟੋਨ ਦੇ ਵਿੱਚ ਜਸਟ ਟੂ ਗੈਟ ਦੈਟ ਸਟੋਰੀ ਆਪਣੇ ਪਿੰਡ ਵਿੱਚ ਯਾਰ ਸਾਡੇ ਪਿੰਡ ਦੇ ਵਿੱਚ ਐਂਡ ਦੈਨ ਜਦੋਂ ਵੀ ਯੂ ਸੋ ਦ ਪਲੇਨਸ ਐਂਡ ਏਵਰੀਥਿੰਗ ਟੂ ਸ਼ੋ ਦ ਇੰਟਰਨੈਸ਼ਨਲ ਸਾਈਡ ਆਫ ਇਟ ਸੋ ਇਟਸ ਵੈਰੀ ਵੈਰੀ ਡਿਫਿਕਲਟ ਟੂ ਗੈਟ ਏਵਰੀਥਿੰਗ ਰਾਈਟ ਟੂ ਪਲੀਜ਼ ਏਵਰੀਬਾਡੀ ਇਨ ਦ ਫਰਸਟ ਵੀਡੀਓ ਬਟ ਦ ਸਟੋਰੀ ਇਜ਼ ਵੈਰੀ ਇੰਪੋਰਟੈਂਟ ਟੂ ਅਸ ਬਰਮਿੰਗਮ the dancers and there's no big models it's about us three yeah so the story kitto shuru hoyi sigi and then the people involved the director siga amit channa di je gal kariye ta oh bhi bade acche director ne oh actor bhi hai ki actor bhi nahi ha actor kam director ne established actor hai ki nahi he was in EastEnders bendy like beckham haan ji unna dekhi yeah so again uk story ho gayi so keep the uk story for the first video at least no models
no car main india ke nahi karna main ke utthe karna utthe karna kyunki birmingham waise bhi mini punjab de naam de bada famous hai te waqai tusi sahi keha sada pind te oh roots jehdiyan juniyan hoyan us cheez nu tusi show karna chahnde si ke assi birmingham to ikatthe ho ke sidha bombay aaye sadi shuruaat utthe hoyi na haan ha bombay oh apne layi bahut important gall hai oh tade tinna da idea si ka वापस जिथे घर है जहाज फ्लाइट लैंड होंगी ਉਹਤੇ ਵੀ ਅਸੀਂ ਅਕੇ ਮਿਲ ਕੇ ਫਿਰ ਕਲੱਬ ਜਾਂਦੇ ਰਹੇ ਜਾਂਦੇ ਆ ਕਲੱਬ ਤੇ ਪਾਰਟੀ ਚੱਲ ਰਹੀ ਹੈ ਅਸੀਂ ਵੀ ਕਹਿੰਦੇ ਕ੍ਰੈਸ਼ ਦਾ ਪਾਰਟੀ ਕਹਿੰਦੇ ਅਸੀਂ ਜਾ ਕੇ ਉੱਥੇ ਸਾਡਾ ਗਾਣਾ ਕਰ ਲਾ ਪਏ ਕਿਆ ਜਿਹੜੇ ਡਾਂਸਰ ਆ ਉਹ ਡਾਂਸਰ ਰੈਗੇ ਡਾਂਸਰਸ ਆ ਕਿੰਨੇ ਚੰਗੜਾ ਡਾਂਸਰਸ ਦੀ ਲੋੜ ਨਹੀਂ ਸਕਦਾ ਡਾਂਸਹੋਲ ਇਸ ਡਾਂਸਹੋਲ ਡਾਂਸਰਸ ਓਕੇ ਉਹ ਰੈਗੇ ਕਰਦੇ ਆ ਗਾਣੇ ਦਾ ਸਟਾਈਲ ਹੈ ਕਰ ਰੈਗੇ ਡਾਂਸਹੋਲ ਰਾਈਟ ਸੋ ਇਟਸ ਭੰਗੜਾ ਡਾਂਸਰਸ ਫਿਟ ਨਹੀਂ ਹੋਣੇ ਸਕਦੇ ਪਰ ਤੁਸੀਂ ਸਾਡੇ ਸਾਹਮਣੇ ਬੈਠੇ ਹੋ ਤੇ ਲਾਈਵ ਗਾਣਾ ਹੋ ਜੇ ਤਾਂ ਬਹੁਤ ਮਜ਼ਾ ਆਏਗਾ ਤਿੰਨਾਂ ਦਾ ਜਿਹੜਾ ਤੁਹਾਡਾ ਪਾਰਟ ਹੈ ਗਾਣੇ ਦੇ ਵਿੱਚ ਉਹ ਇੱਥੇ ਜੇ ਤੁਸੀਂ ਪਰਫਾਰਮ ਕਰਦੇ ਤਾਂ ਬਹੁਤ ਵਧੀਆ ਹੋਏਗਾ ਪਲੀਜ਼ ਸੋਹਣੀ ਸੋਹਣੀ ਕੁੜੀਆਂ ਨੱਚਦੀਆਂ ਦੇਖ ਕੇ ਸਾਨੂੰ ਖਿਰਖਿਰ ਹੱਸਦੀਆਂ ਹਾਏ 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 ਉਹ ਸਾਨੂੰ ਚਰਗ ਜਵਾਨੀ ਦੇਖ ਕੇ ਸੋਹਣੀ ਸੋਹਣੀ ਕੁੜੀਆਂ ਨੱਚਦੀਆਂ ਮਸਤ ਮਸਤ ਸਾਡੇ ਵਿੱਚ ਵਿੱਚ ਫਸਦੀਆਂ ਹਾਏ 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 ਉਹ ਸਾਨੂੰ ਇਸ਼ਕ ਦੀ ਗਰਮੀ ਦੇਖ ਤੇਰੀ ਬੇਬੀ ਯੂ ਡਰਾਈਵ ਮੀ ਕ੍ਰੇਜ਼ੀ You got my world spinning around on this beautiful tonight, pretty baby. I don't do maybe, so come a little closer to me, girl. 'Cause tonight I'm your man. Peche, ladke saade soniye. Peche, ladke saade soniye. Kya baat hai? Kaise ho? Bali Sagu, Stereo Nation, Apache Indian. We say what? Well, girl, I wanna come rock with you. Me want dance in the middle. I go stop with you. So, girl, I wanna come wine with me. Want wriggle and a jiggle in time with you. So, I know that you come in my way. Looking at you, looking at you. You sway. You say the DJ or the boss. I say, drop the bass line. Watch the girl wine. क्या बात है जी ये जरा मिक्सचर है वाकई जी काबिले तारीफ है पंजाबी एक उसका डीजे सॉरी आई एम सेइंग नाली नाल विच तुसी वेस्टर्न क्या बात है वाकई जी बहुत कमाल दी चीज है कोलैबोरेशन इन्हें कहते हैं ना पंजाब सारा कुछ मिक्स कर दीदा सारे डिफरेंट कल्चर आए हैं देयर डिफरेंट स्टाइल आए हैं ना तड़का तड़का जनाब तो मसाला मसाला अच्छा भाजी ये तुसी डायरेक्टर दी गल कीती सी जे अपन हुन डिटेल दे विच उहनां दे बारे पुछना चाहिए तो सानू दसो अमित चन्ना जनाब डायरेक्टर सी वो हैगा बेसिकली ही इज़ एन एस्टैबलिश्ड एक्टर असी उन्हों मतलब एज अ दोस्त जानते हैं पर 20 साल हो गए सर मैंने ना तेन इज इन बैंडी लाइक बेकहम जेरी मूवी हां जी हां जी हां जी नाले वेरी बिग टीवी शो इन यूके ईस्ट एंडर्स या सो इट्स लाइक अ मेनस्ट्रीम प्रॉपर एक्टर एंड बोथ ऑफ आवर फ्रेंड्स थ्री ऑफ अस फॉर अ लॉन्ग टाइम समथिंग आई डोंट नो जानता सो दिस इज वेरी इंपॉर्टेंट फॉर अस टू कीप द यूके स्टोरी या सो अगेन ही इज अ पार्ट ऑफ द इंडस्ट्री सो एंड जरा सो यू नो गोइंग बैक टू द स्टोरी अबाउट डूइंग द वीडियो इन बर्मिंघम Our intention was to lift the spirit of the UK and be, you know, the scene has been up and down. So let's connect everybody because people don't like to work together generally in music. Collaboration cut. Come career together. Right. Show some unity. Yeah. So he was very very important. Amit Chana. Right. Big respect right. to Amit Chana. तो हाँ दो बारी मैं जागल करा कि तुसी के हो जी एरिया दे विच्ची बर्मिंघम दे विच जिथे अपने पंजाबी या इंडियंस बड़े कट सीगे एक अलग माहौल सीगा पर उस माहौल दे विच रहने दे बावजूद भी तुसी तिन्ना ने ਤੁਸੀਂ ਬਰਮਿੰਘਮ ਦੇ ਵਿੱਚ ਪਲੇ ਹੋ ਉੱਥੇ ਦੇ ਕਲਚਰ ਦੇ ਵਿੱਚ ਰਹੇ ਹੋ ਉਸ ਚੀਜ਼ ਨੂੰ ਵੀ ਤੁਸੀਂ ਮਤਲਬ ਲੈ ਸਕਦੇ ਸੀ ਅਡਾਪਟ ਕਰ ਸਕਦੇ ਸੀ ਬਟ ਤੁਸੀਂ ਪੰਜਾਬੀ 뮤직 ਹੀ ਚੂਜ਼ ਕਿਉਂ ਕੀਤਾ ਪਹਿਲੀ ਗੱਲ ਇਹ ਤਾਂ ਹੈ ਕਿ ਮੇਰਾ ਪਿੰਡ ਹੈਗਾ ਲੱਗੇ ਹੀ ਉੱਥੋਂ ਬਰਮਿੰਘਮ ਆਈ ਐਮ ਫਰਮ ਕਵੈਂਟਰੀ ਅੱਛਾ ਜੀ ਸਟਿਲ ਬਰਮਿੰਘਮ ਬਟ ਆਈ ਸਪੈਂਟ ਆਲ ਮਾਈ ਲਾਈਫ ਇਨ ਬਰਮਿੰਘਮ ਓਕੇ ਓਕੇ ਇਟਸ ਵੈਰੀ ਵੈਰੀ ਇੰਪੋਰਟੈਂਟ ਬੀਇੰਗ ਬੋਰਨ ਅਪ ਇਨ ਦ ਯੂਕੇ ਟੂ ਹੋਲਡ ਔਨ ਟੂ ਯੋਰ ਐਸ ਮੱਚ ਐਸ ਯੂ ਕੈਨ ਯੋਰ ਲੈਂਗੁਏਜ ਯੋਰ ਰੂਟਸ ਅੱਛਾ ਅਸੀਂ ਜ਼ਿਆਦਾ ਪੰਜਾਬੀ ਹਾਂ ਇੱਥੇ ਨਾ ਲਗਾ ਰਿਹਾ ਸਾਡਾ ਟੇਕ ਦੈਟ ਯਾ ਸੋ ਉਸ ਉਹੀ ਚੀਜ਼ ਤੁਹਾਡੇ ਮਾਈਂਡ ਦੇ ਵਿੱਚ ਸੀਗਾ ਕਿ ਅਸੀਂ ਕਲਚਰ ਨਾਲ ਜੁੜੇ ਰਹੀਏ ਇਸ ਕਰਕੇ ਤੁਸੀਂ ਹਾਂ ਮੈਂ ਕਲਚਰ ਨੂੰ ਖੁਸ਼ ਕਰੀਏ ਖੁਸ਼ ਕਰੀਏ ਕਲਚਰ ਨੂੰ ਯੂ ਨੋ ਮੇਰੇ ਸਾਰੇ ਗਾਣੇ ਮਿਕਸ ਨੇ ਆਏ ਆ ਇੰਨੇ ਸਾਲਾਂ ਦੇ ਐਟ ਲੀਸਟ ਐਟ ਦੀ ਐਂਡ ਆਫ ਦੀ ਡੇ ਇੰਡੀਅਨ ਕਲਚਰ ਦੇ ਨਾਲ ਮੈਂ ਆ ਰਿਹਾ ਤਾਂ ਸਾਡਾ ਪੰਜਾਬੀ 뮤직 ਨਾਲ ਚੱਕੇ ਉਸ ਟਾਈਮ ਤੇ ਨਾ ਜਿਹੜੇ ਆਪਣੇ ਯੰਗਸਟਰ ਸੀਗੇ ਮੋਸਟਲੀ ਤਾਂ ਮਤਲਬ ਇੰਗਲਿਸ਼ 뮤직 ਸੁਣਦੇ ਹੁੰਦੇ ਸੀਗੇ ਠੀਕ ਹੈ ਤੇ ਆਪਣੀ ਜਿਹੜੀ 뮤직 ਇਹਨਾਂ ਨੇ ਰਿਲੀਜ਼ ਕੀਤੀ ਜਾਂ ਮੈਂ ਰਿਲੀਜ਼ ਕੀਤੀ ਹੋਰ ਵੀ ਜਿਹਨਾਂ ਨੇ ਆਰਟਿਸਟਾਂ ਨੇ ਰਿਲੀਜ਼ ਕੀਤੀ ਉਸ ਟਾਈਮ ਤੇ ਉਹ ਆਪਣੇ ਬੱਚਿਆਂ ਨੂੰ ਖਿੱਚ ਕੇ ਲੈ ਕੇ ਆਈ ਵੀ ਤੁਸੀਂ ਆਪਣੇ ਗਾਣੇ ਸੁਣੋ ਬਾਈ ਸਾਡੀ ਵੀ ਇੱਕ ਹੈਗੀ ਆ ਨਾ ਤੇ ਕਲਚਰ ਹੈਗਾ ਤੇ ਉਹ ਦੇਸੀਪਨ ਤੇ ਉਹ
ਮਤਲਬ ਆਪਣੇ ਦੈਟਸ ਵੇਅਰ ਹਾਉ ਆਰ ਮਿਊਜ਼ਿਕ ਪੰਜਾਬੀ ਮਿਊਜ਼ਿਕ ਸਟਾਰਟਡ ਟੂ ਗੈਟ ਪਪੂਲਰ ਬਿਕਾਜ਼ ਬੱਚੇ ਸੁਣਨ ਲੱਗ ਪਏ ਸੀ ਸੋ ਦਿਸ ਇਜ਼ ਵਾਟ ਹੈਪ ਦਿਸ ਇਜ਼ ਦੀ ਇੰਪੈਕਟ ਦੈਟ ਵੀ ਬ੍ਰੋਟ ਟੂ ਬਿਲਕੁਲ ਜੀ ਮਤਲਬ ਤੁਸੀਂ ਤਿੰਨਾਂ ਨੇ ਉਸ ਮਤਲਬ ਜੇ ਆਪਾਂ 89-90 ਦੀ ਗੱਲ ਕਰੀਏ 90s ਦੀ ਗੱਲ ਕਰੀਏ ਤੁਸੀਂ ਪੂਰੇ ਪੰਜਾਬੀ ਮਿਊਜ਼ਿਕ ਨੂੰ ਵਰਲਡ ਲੈਵਲ ਤੇ ਲੈ ਕੇ ਗਏ ਹੋ ਹਾਂਜੀ ਉਹ ਬਹੁਤ ਵੱਡੀ ਗੱਲ ਸੀ ਬਹੁਤ ਵੱਡਾ ਰਿਮੈਂਬਰ ਯੂ ਨੋ ਪੇਰੈਂਟਸ ਆਰ ਫਰਮ ਪੰਜਾਬ ਪੇਰੈਂਟਸ ਆਰ ਡਿਫਰੈਂਟ ਪਾਰਟਸ ਸੋ ਸਾਡੀ ਰਿਸਪੌਂਸਿਬਿਲਟੀ ਬੇਸਿਕਲੀ ਬਿਕਾਜ਼ ਵੀ ਆਰ ਦ ਫਰਸਟ ਜਨਰੇਸ਼ਨ ਬੋਰਨ ਇਨ ਦੈਟ ਕੰਟਰੀ ਐਂਡ ਇਟਸ ਵੈਰੀ ਵੈਰੀ ਇੰਪੋਰਟੈਂਟ ਜਸਟ ਇਫ ਯੂ ਡਿਡਨਟ ਡੂ ਦੈਟ ਦੈਨ ਯੂ ਨੋ ਦ ਨੈਕਸਟ ਜਨਰੇਸ਼ਨ ਵਿਲ ਸਫਰ ਐਂਡ ਸਫਰ ਸਾਡੀ ਐਂਡ ਵੀ ਹੈਵ ਦ ਕਨੈਕਸ਼ਨ ਬੈਕ ਟੂ ਇੰਡੀਆ ਹੁਣ ਜੇ ਸਾਡੇ ਨਿਆਣੇ ਦੇ ਬੋਰਨ ਦੇ ਦੇ ਹੈਵ ਅ ਡਿਫਰੈਂਟ ਕਾਈਂਡ ਆਫ ਕਲਚਰ ਸੋ ਵੀ ਆਰ ਇਨ ਦ ਮਿਡਲ ਆਫ ਦੈਟ ਐਂਡ ਇਟਸ ਅ ਬਿਗ ਰਿਸਪੌਂਸਿਬਿਲਟੀ ਮਿਊਜ਼ਿਕ ਸਪੋਰਟ ਵਟ ਐਵਰ ਟੂ ਹੋਲਡ ਔਨ ਐਸ ਮਚ ਐਸ ਯੂ ਕੈਨ ਵਾਹ ਜੀ ਵਾਹ ਸੋ ਦੋਸਤੋ ਕੌਣ ਕਹਿੰਦਾ ਕਿ ਪ੍ਰਦੇਸ਼ਾਂ ਵਿੱਚ ਜਾ ਕੇ ਲੋਕ ਆਪਣੇ ਦੇਸ਼ ਨੂੰ ਭੁੱਲ ਜਾਂਦੇ ਨੇ ਪਰ ਇਹ ਬਹੁਤ ਵੱਡੀ ਐਗਜ਼ਾਮਪਲਸ ਨੇ ਕਿ ਆਪਣੀ ਰੂਟ ਨਾਲ ਹੱਲੇ ਵੀ ਜੁੜੇ ਹੋਏ ਨੇ ਦੋਸਤੋ ਵੇਲਾ ਹੋ ਗਿਆ ਜੀ ਇੱਕ ਛੋਟੀ ਜਿਹੀ ਬ੍ਰੇਕ ਦਾ ਬਹੁਤ ਸਾਰੀਆਂ ਗੱਲਾਂ ਹੱਲੇ ਆਪਾਂ ਕਰਨੀਆਂ ਨੇ ਮਿਲਦੇ ਹਾਂ ਜੀ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪੀਟੀਸੀ ਸੁਪਰ ਸਟਾਰ ਦੇ ਵਿੱਚ ਆਪਾਂ ਗੱਲਬਾਤ ਕਰ ਰਹੇ ਹਾਂ ਜੀ ਟੈਜ਼ ਬਾਲੀ ਸਾਖੂ ਅਤੇ ਅਪਾਚੇ ਇੰਡੀਅਨ ਅੱਛਾ ਭਾਅ ਜੀ ਜੇ ਆਪਾਂ ਗੱਲ ਕਰੀਏ ਇੰਟਰਨੈਸ਼ਨਲ ਹੁਣ ਲੈਵਲ ਦੀ ਇੰਟਰਨੈਸ਼ਨਲ ਮਿਊਜ਼ਿਕ ਦੀ ਤੁਹਾਡੇ ਤਿੰਨਾਂ ਤੋਂ ਮੈਂ ਇਹ ਪੁੱਛਣਾ ਚਾਹੂੰਗਾ ਕਿ ਤੁਹਾਡੇ ਜੇ ਤੁਹਾਡਾ ਮਨ ਹੋਵੇ ਕਿ ਇੰਟਰਨੈਸ਼ਨਲ ਆਰਟਿਸਟ ਨਾਲ ਕੰਮ ਕਰਨਾ ਤਾਂ ਕਿਹੜੇ ਹੋਣਗੇ ਸ਼ੁਰੂਆਤ ਤੁਹਾਡੇ ਤੋਂ ਕਰਾਂਗੇ ਭਾਅ ਜੀ I would love to do a collaboration with Stevie Wonder. Okay, ji. If I had my way. Right. ਮਤਲਬ ਤੁਹਾਡੇ ਫੇਵਰਿਟ ਨੇ ਇਸ ਕਰਕੇ ਮੈਂ ਉਹਨਾਂ ਨੂੰ ਬਚਪਨ ਤੋਂ ਮਤਲਬ ਸੁਣਦੇ ਸੁਣਦੇ ਆ ਰਹੇ ਨੇ ਐਂਡ ਹੀਜ਼ ਬੀਨ ਅ ਬਿਗ ਇਨਸਪੀਰੇਸ਼ਨ ਫॉर ਮੀ ਮਿਊਜ਼ਿਕਲੀ देयर इज नॉट ਵਨ ਆਰਟਿਸਟ देयर ਸੋ ਮਨੀ ਯੂ ਨੋ ਆਈ ਕੈਨ ਸੇ ਪ੍ਰਿੰਸ ਆਈ ਕੈਨ ਸੇ ਸੋ ਮਨੀ ਆਰਟਿਸਟ ਦੈਟ ਹੈਵ ਇਨਸਪਾਇਰਡ ਮੀ ਸੋ ਯਾ ਰਾਈਟ ਜੀ ਬਾਲੀ ਬਾਜੀ ਮੈਂ ਤਾਂ ਜੇ ਮਰਜ਼ੀ ਮੇਰੇ ਕੰਮ ਕਰੂਗਾ ਮੈਂ ਤਾਂ ਹੈਪੀ ਤੁਹਾਡੀ ਚੋਇਸ ਜੇ ਤੁਹਾਡੀ ਮੇਰੇ ਮੇਨ ਸਟ੍ਰੀਮ ਵਾਈਜ਼ ਹੈ ਹਾਂਜੀ ਅੱਛਾ ਬਹੁਤ ਰਿਆਨਾ ਕ੍ਰਿਸ ਬ੍ਰਾਊਨ ਰਿਕੀ ਨਿਕੀ ਮਨਾਜ ਜਸਟਿਨ ਟਿਮਬਰਲੇਕ ਯੂ ਨੋ ਐਨੀਵਨ ਦੈਟਸ ਰੀਲੀ ਗੁੱਡ ਆਈ ਮੀਨ ਮੇਰਾ ਹੀਰੋ ਆਲਵੇਜ਼ ਹੈਸ ਬੀਨ ਡਾਕਟਰ ਡਰੇ ਪ੍ਰੋਡਿਊਸਰ ਜਿਹੜਾ ਹੈਗਾ ਉਹਦਾ ਮਿਊਜ਼ਿਕ ਮੈਂ ਸ਼ੁਰੂ ਤੋਂ ਬਹੁਤ ਲਾਈਕ ਕੀਤਾ ਅਪਰੀਸ਼ੀਏਟ ਕੀਤਾ ਮੇਰਾ ਆਲ ਟਾਈਮ ਫੇਵਰਟ ਪ੍ਰੋਡਿਊਸਰ ਮਿਊਜ਼ਿਕ ਪ੍ਰੋਡਿਊਸਰ ਕੁਇਨਸੀ ਜੋਨਸ ਇਹ ਮੇਰੇ ਹੀਰੋ ਸੀਗੇ ਜਦ ਮੈਂ ਗਰੋਅ ਹੁੰਦਾ ਸੀਗਾ ਇੰਡੀਆ 'ਚ ਓਬਵੀਅਸਲੀ ਯਾਰ ਰਮਾਨ ਇੱਦਾਂ ਦੇ ਮੈਂ ਬੰਦਿਆਂ ਨੂੰ ਬਹੁਤ ਲਾਈਕ ਕਰਦਾ ਮਿਊਜ਼ਿਕ ਵਾਈਜ਼ ਸੋ ਮੈਂ ਹਰ ਤਰ੍ਹਾਂ ਯੂ ਨੋ ਸੋ ਮੈਨੀ ਡਿਫਰੈਂਟ ਸਿੰਗਰਸ ਬੰਗਾਲੀ ਸਿੰਗਰ ਹੋਊਗਾ ਅਤੇ ਤਾਮਿਲ ਸਿੰਗਰ ਹੋਊਗਾ ਮਤਲਬ ਇਸ ਡਿਫਰੈਂਟ ਡਿਫਰੈਂਟ ਚੀਜ਼ many artists, I mean, I love to work with lots more reggae artists. If you know the reggae artist Barry Salmond. But mainstream Shakira, I like Shakira, Snoop Dogg. But so we're in a position that over the years that we can, you know, I've worked with Asha Bosley, I've worked with Ayo Rahman, but at the same time I can work with a rapper, Tim Dogg from New York, at the same time some Jamaica. So it's a good unique position. Because our style has never been just one. So you already Hollywood there. Already, I mean, Boom Shakalak has been in 8 Hollywood movies, Dumb and Dumber and everything. So we've pushed it as far as we can internationally. Right. But it's nice to be in the position that sometimes you can work with Indian artists, reggae artists, pop artists, because you know our style is just like this, enjoying music, and people want to enjoy our music, we want to enjoy their music, and we're all in that position. We're all in that position, which is fantastic. Acha bhaji, ek hun main gal kehne ja reha is cheez nu tusi hun as a compliment vi le sakde ho bhaji ajj tusi pretty baby de vich dikh rahe ho bade fit dikh rahe ho bade smart dikh rahe ho matlab ohme hi dikh rahe ho jive tusi shuruaat kiti si career di jive tusi utthe ohme sige ohme hun dikhde ho bahut rakhi hai tusi eh bhaji reason ki hai matlab apne nu fit rakhna I think music keeps you young you know jide apna jira si kaam kar rahe ਮਿਊਜ਼ਿਕ ਆਟੋਮੈਟਿਕਲੀ ਮਤਲਬ ਯੂ ਕੀ ਖੁਸ਼ ਰਹਿੰਦੇ ਹੋ ਨਾ ਜੀ ਹਾਂਜੀ ਤੋ ਫੈਨਸ ਵੀ ਖੁਸ਼ ਰੱਖਦੇ ਅਸੀਂ ਵੀ ਫੈਨਸ ਸਾਡੀ ਲਾਈਫ ਹੀ ਹੈ ਮਿਊਜ਼ਿਕ ਆਈ ਮੀਨ ਇੰਨੇ ਸਾਲ ਹੋ ਗਏ 40 ਆਲਮਾਂ ਬਾਅਦ ਸਾਡੇ ਅਸੀਂ ਕੰਮ ਉਹੀ ਕਰਦੇ ਅਸੀਂ ਇਦਾਂ ਨਹੀਂ ਕੋਈ ਦਿਨ ਨੂੰ ਅਸੀਂ ਆਫਿਸ ਕੋਈ ਸਪੈਸ਼ਲ ਇੱਕ ਸਪੈਸ਼ਲ ਕਰੀਮ ਨਹੀਂ ਹੈ ਕਿ ਜਿਹੜੇ ਇਸ ਯੂਜ਼ ਕਰਦੇ ਬਿਲਕੁਲ ਭਾਈ ਤੁਸੀਂ ਇਸ ਗੀਤ ਦੇ ਵਿੱਚ ਉਵੇਂ ਲੱਗ ਰਹੇ ਜਿਵੇਂ ਪਿਆਰ ਹੋ ਗਿਆ ਆਫਿਸ ਸੀਗੇ ਭਾਜੀ ਤੁਸੀਂ ਉਹ ਜਿਹੜੀ ਮੇਰੀ ਜੈਲ ਸੀਗੀ ਨੇ ਯੂਜ਼ ਕੀਤੀ ਵੀਡੀਓ ਦੇ ਵਿੱਚ ਅੱਛਾ ਹਾਂਜੀ ਹਾਂ ਮੈਂ ਬੋਰੋ ਕੀਤੀ ਸੀਗਾ ਪੀਪਲ ਹੈਵ ਟੂ ਰੀਅਲਾਈਜ਼ ਐਸ ਵੈਲ ਐਸ ਲੁਕਿੰਗ ਗੁੱਡ ਇਜ਼ ਵੈਰੀ ਵੈਰੀ ਇੰਪੋਰਟੈਂਟ ਬਟ You have to keep fit because the business that we do is hard. Generally touring karni go around the world, catch a plane, utthe ja ke utthe. People don't see that. People don't see that behind the scenes though. Traveling is the worst thing for me. Mere waste traveling zyada hai. Main hor main sab kuch like karda. Main sab bhi karda. Main traveling hi like karda main. Apne Punjabiyan di ek problem hai. Assi apna khana pasand karde hain paronthe paronthe tenu pata hi hai. Tu zyada paronthe khana tu si khane di yaar. I love my food. My food hi hai na. Mera paar upar thalle karde rehnde hunda rehnda hai. And dieting is the worst thing. Acha oh tusi kar nahi sakde. Khai jao. ਠੀਕ ਹੈ ਅੱਛਾ ਮਤਲਬ ਭਾਜੀ ਹੁਣ ਤੁਸੀਂ ਖਾਣੇ ਦੀ ਗੱਲ ਕੀਤੀ ਹੈ ਤੁਸੀਂ ਹੁਣ ਟਰੈਵਲ ਕਰਦੇ ਰਹਿੰਦੇ ਹੋ ਹਨਾ ਇੱਧਰ ਕੰਟਰੀਜ਼ ਦੇ ਵਿੱਚ ਉੱਧਰ ਐਂ ਜਾਂਦੇ ਰਹਿੰਦੇ ਹੋ ਜਦੋਂ ਇੰਡੀਆ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਕਿਹੋ ਜਿਹਾ ਖਾਣਾ ਪਸੰਦ ਕਰਦੇ ਹੋ ਸਾਗ ਤੇ ਮੱਕੀ ਰੋਟੀ ਹੋਵੇ ਨਾਲ ਨਿੰਬੂ ਦਾ ਅਚਾਰ ਹੋਵੇ ਨਾਲ ਤੈਨੂੰ ਪਤਾ ਹੀ ਹੈ ਪਰੌਂਠੇ ਉੱਥੇ ਚੱਲਦੇ ਦੇਸੀ ਕੰਮ ਠੀਕ ਹੈ ਜੀ ਠੀਕ ਹੈ ਭਾਜੀ ਤੁਸੀਂ
ਉਹ ਮੈਂ ਤਾਂ ਮੀਟ ਮੂਡ ਹੋਏ ਬਸ ਮੈਂ ਤਾਂ ਹੈਪੀ ਹਾਂ ਅੱਛਾ ਮੀਟ ਖਾਣੇ ਮੀਟ ਮੂਡ ਬਹੁਤ ਤੇ ਬਰਮਿੰਗਮ ਦੇ ਵਿੱਚ ਸੇਮ ਘਰ ਵੀ ਡੈਡੀ ਦੇ ਨਾਲ ਘਰ ਵਿੱਚ ਮੀਟ ਜ਼ਿਆਦਾ ਖਾਂਦੇ ਆ ਆਬਵੀਅਸਲੀ ਬਟ ਰੋਟੀਆਂ ਜ਼ਿਆਦਾ ਨਹੀਂ ਮੈਂ ਖਾਂਦਾ ਮੈਂ ਘੱਟ ਖਾਂਦਾ ਪਰ ਮੈਂ ਮੀਟ ਮੂਡ ਮੈਂ ਚੰਗੀ ਤਰ੍ਹਾਂ ਮੱਖਣ ਠੋਕ ਕੇ I like vegetarian, lots of vegetarian food. Meat bhi khande, but particular, particular cheese je apan gal karde anything vegetarian, dal, naal paneer you like paneer is nice. Main paneer nahi khanda kadi, main bhi khanda. Main bari dekho kadi khanda main. ਬਹੁਤ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਹੁਣ ਖਾਣੇ ਪੀਣੇ ਤੇ ਮੇਰੇ ਖਿਆਲ ਨਾਲ ਤੁਹਾਨੂੰ ਵੀ ਹੁਣ ਭੁੱਖ ਲੱਗੀ ਥੋੜ੍ਹੀ ਜਿਹੀ ਮੈਨੂੰ ਵੀ ਭੁੱਖ ਲੱਗੀ ਆਪਾਂ ਇੱਕ ਕੰਮ ਕਰਦੇ ਇੱਕ ਬ੍ਰੇਕ ਲਾ ਲੈਂਦੇ ਥੋੜ੍ਹਾ ਜਿਹਾ ਖਾ ਪੀ ਲੈਂਦੇ ਠੀਕ ਹੈ ਜੀ ਲਓ ਜੀ ਦੋਸਤੋ ਆਪਾਂ ਫਿਰ ਮਿਲਾਂਗੇ ਜੀ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪੀਟੀਸੀ ਸੁਪਰ ਸਟਾਰ ਦੇ ਵਿੱਚ ਆਪਾਂ ਗੱਲਬਾਤ ਕਰ ਰਹੇ ਹਾਂ ਜੀ ਟੈਜ਼ ਭਾਜੀ ਦੇ ਨਾਲ ਬੈਲੀ ਭਾਜੀ ਦੇ ਨਾਲ ਅਤੇ ਅਪਾਚੇ ਇੰਡੀਆ ਦੇ ਨਾਲ ਓਕੇ ਭਾਜੀ ਇੱਕ ਬਹੁਤ ਇੰਟਰਸਟਿੰਗ ਗੱਲ ਇਹ ਹੈ ਕਿ ਜੋ ਤੁਸੀਂ ਟਰੈਕ ਲੈ ਕੇ ਆਏ ਹੋ ਸਿੰਗਲ ਟਰੈਕ ਲੈ ਕੇ ਆਏ ਹੋ ਇਸ ਦੀ ਤੁਸੀਂ ਕੋਈ ਸੀਡੀ ਜਾਂ ਕੈਸੇਟ ਲਾਂਚ ਨਹੀਂ ਸੀਡੀ ਨਹੀਂ ਛੱਡੋ ਭਾਜੀ ਤੁਸੀਂ ਇਹ ਦੇਖੋ ਪਹਿਲੀ ਵਾਰੀ ਅਸੀਂ ਰਿਲੀਜ਼ ਇੰਜ ਕਰਨ ਲੱਗੇ ਹੋ ਦਿਸ ਇਜ਼ ਅ ਪੈਨ ਡਰਾਈਵ ਠੀਕ ਹੈ ਜੀ ਆਹ ਲਓ ਤੁਸੀਂ ਤੁਹਾਡੇ ਵਾਸਤੇ ਹੈ ਫੁੱਲ ਕੁਆਲਿਟੀ ਗਾਣਾ ਆਲ ਰਾਊਂਡਰ ਹੋ ਗਿਆ ਜੀ ਜਿੱਥੇ ਮਰਜ਼ੀ ਲਾ ਲਓ ਤਾਂ ਤੁਸੀਂ ਇਹ ਸੁਣ ਸਕਦੇ ਹਾਂ ਅੱਛਾ ਭਾਅ ਜੀ ਹੁਣ ਆਪਾਂ ਗੱਲ ਕਰਦੇ ਹਾਂ ਪ੍ਰਿਟੀ ਬੇਬੀ ਤੋਂ ਬਾਅਦ ਅੱਗੇ ਕਿਉਂਕਿ ਹੁਣ ਤੁਸੀਂ ਸ਼ੁਰੂਆਤ ਕਰ ਚੁੱਕੇ ਹੋ ਆਪਣੀ ਕੋਲੈਬੋਰੇਸ਼ਨ ਦੀ ਭਾਅ ਜੀ ਦਾ ਆਈਡੀਆ ਤਿੰਨੇ ਤੁਸੀਂ ਮਿਲ ਚੁੱਕੇ ਹੋ ਹੈ ਇੱਕ ਟੀਮ ਬਣ ਚੁੱਕੀ ਹੈ ਅਤੇ ਇਸ ਤੋਂ ਬਾਅਦ ਤੁਸੀਂ ਅੱਗੇ ਕੀ ਨਵਾਂ ਨਵਾਂ ਲੈ ਕੇ ਆਓਗੇ ਇਸ ਤੋਂ ਬਾਅਦ ਹੁਣ ਅਸੀਂ ਮਤਲਬ ਇਹੀ ਇੱਕ ਇੱਛਾ ਹੁੰਦੀ ਹੈ ਮੈਨੂੰ ਵੀ ਆਰ ਜਸਟ ਵਰਕਿੰਗ ਪਹਿਲੀ ਗੱਲ ਤਾਂ ਅਸੀਂ ਇਹ ਜੋ ਮੂਮੈਂਟ ਹੈ ਨਾ ਅਸੀਂ ਤਿੰਨ ਜਿਹੜੇ ਇੰਜੋਏ ਕਰ ਰਹੇ ਹਾਂ ਮਤਲਬ ਆਪਣੇ ਫੈਨਸ ਨੂੰ ਪ੍ਰਮੋਟ ਕਰਨੇ ਨੂੰ ਸੌਂਗ ਵੀ ਪ੍ਰਮੋਟਿੰਗ ਵੀ ਔਨ ਦਾ ਰੋਡ ਟੁਗੈਦਰ ਵੀ ਸਾਰੇ ਸਾਨੂੰ ਮਿਲਦੇ ਆ ਸਾਨੂੰ ਆਬਵੀਅਸਲੀ ਆਲਰੇਡੀ ਸਾਡੇ ਮਤਲਬ ਇੰਟਰਨੈਸ਼ਨਲ ਰਿਸਪੌਂਸ ਹੈਜ਼ ਬੀਨ ਵੈਰੀ ਵੈਰੀ ਬਿਗ ਬਟ ਲੁੱਕ ਸਟ੍ਰੇਟ ਅਵੇ ਰਿਸਪੌਂਸ ਇਟਸ ਸਟ੍ਰੇਟ ਅਵੇ ਆਸਟ੍ਰੇਲੀਆ ਤੋਂ ਅਮਰੀਕਾ ਤੋਂ ਕੈਨੇਡਾ ਸਟ੍ਰੇਟ ਅਵੇ ਗੋਰਿਆਂ ਦੇ ਮਾਰਕੀਟ ਦਾ ਤਾਂ ਕਾਫੀ ਅੱਛਾ ਮਾਰਕੀਟ ਸਕਾ ਕਿ ਸਾਡੀ ਫਾਲੋਇੰਗ ਹੈਗੀ ਉਹਨਾਂ ਦੀ ਨਾ ਸੋ ਗਾਣਾ ਆਬਵੀਅਸਲੀ ਮਾਰਕੀਟ 'ਚ ਆ ਗਿਆ ਵੀਡੀਓ ਵੀ ਚੱਲ ਪੈਂਦਾ ਯੂਟਿਊਬ 'ਤੇ ਬਜ ਰਿਹਾ ਟੀ ਵੀ ਸਟੇਸ਼ਨ ਸਾਰੇ ਮੇਨ ਸਟ੍ਰੀਮ ਸਟੇਸ਼ਨ ਵੀ ਆ ਰਹੇ ਆ ਤਾਂ ਇੰਗਲਿਸ਼ ਸਟੇਸ਼ਨ ਵੀ ਆ ਰਹੇ ਆ ਰੇਡੀਓ ਸਟੇਸ਼ਨ 'ਤੇ ਆ ਰਿਹਾ ਗਾਣਾ ਨੋਟ ਜਸਟ ਇੰਡੀਅਨ ਬਟ ਆਬਵੀਅਸਲੀ ਜਿਹੜੇ ਗੋਰੇ ਸਟੇਸ਼ਨ ਦੇ ਤੇ ਸੋ ਇਟਸ ਵੈਰੀ ਸਾਰੇ ਅਪਰੀਸ਼ੀਏਟ ਕਰ ਰਹੇ ਨੇ ਵੈਰੀ ਐਕਸਾਈਟਿੰਗ ਬਟ ਇਟ ਡਸ ਵੀ ਡਿਡਨਟ ਹੈਵ ਲਾਈਕ ਅ ਪਲਾਨ ਜਿੱਦ ਯੂ ਨੋ ਡੂ ਦਿਸ ਸੈਕੰਡ ਸਿੰਗਲ ਕਰੀਏ ਕਰੀਏ ਵੀ ਜਸਟ ਇੰਜੋਇੰਗ ਦ ਮੋਮੈਂਟ ਸੈਲੀਬ੍ਰੇਟਿੰਗ ਮਿਊਜ਼ਿਕ ਸੈਲੀਬ੍ਰੇਟਿੰਗ ਮੈਨੀ ਇਅਰਸ ਇਨ ਦ ਬਿਜ਼ਨਸ ਫਿਰ ਆਈ ਮੀਨ ਵੀ ਦੇਖੋਗੇ ਸੈਕੰਡ ਸਿੰਗਲ ਥਰਡ ਸਿੰਗਲ ਮੋਰ ਟ੍ਰੈਕਸ ਟੂ ਕਮ ਆਈਡੀਆ ਬਹੁਤ ਹੈ ਜਿੱਦਾਂ ਮੈਂ ਕਿਹਾ ਤੁਹਾਨੂੰ ਭੰਗੜਾ ਜੇ ਕਰਨਾ ਰੇਗੇ ਕਰਨਾ ਈਡੀਐਮ ਜਾਂ ਅੱਜ ਕੱਲ੍ਹ ਜਿੱਦਾਂ ਇੰਡੀਆ 'ਚ ਕਰੇਜ਼ ਕਾਫੀ ਹੋਇਆ ਡਾਂਸ ਈਡੀਐਮ ਦਾ ਤਾਂ ਦੇਸੀ ਗਾਣੇ ਇਹ ਟੈਂਪੋ 'ਤੇ ਅੱਜ ਕੱਲ੍ਹ ਆ ਰਹੇ ਆ ਸੋ ਮੇ ਬੀ ਮੈਂ ਉਹ ਇੱਕ ਉਹਦਾ ਤਾਂ ਗਾਣਾ ਕਰ ਲੂੰਗਾ ਡਿਪੈਂਡ ਹੈ ਸਾਡਾ ਮੂਡ ਕੀ ਹੋਗਾ ਮੈਂ ਮਤਲਬ ਜੇ ਆਪਾਂ ਵਿਊਰ ਐਜ਼ ਏ ਵਿਊਰ ਗੱਲ ਕਰਾਂ ਤਾਂ ਮੈਂ ਖੁਦ ਜ਼ਿਆਦਾ ਐਕਸਾਈਟਿਡ ਹਾਂ ਤੁਹਾਨੂੰ ਦੇਖ ਕੇ ਤਿੰਨਾਂ ਨੂੰ ਇੱਕ ਤੁਸੀਂ ਗੀਤ ਲੈ ਕੇ ਆਏ ਹੋ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਗੀਤ ਆ ਰਹੇ ਨੇ ਸਾਡੇ ਬਾਲੀਵੁੱਡ ਦੇ ਵਿੱਚ ਹਾਂਜੀ ਜੇ ਆਪਾਂ ਪੰਜਾਬੀ ਦੀ ਗੱਲ ਕਰੀਏ ਡਿਫਰੈਂਟ ਮਿਊਜ਼ਿਕ ਦੀ ਗੱਲ ਕਰੀਏ ਤਾਂ ਤੁਸੀਂ ਵੀ ਉਸ ਦੇ ਲਈ ਕੁਛ ਟਰਾਈ ਕਰ ਰਹੇ ਹੋ ਜਾਂ ਕਰੋਗੇ ਕਿ ਤੁਹਾਡਾ ਟਰੈਕ ਬਾਲੀਵੁੱਡ ਦੇ ਵਿੱਚ ਆਏ ਜਿਸ ਦੇ ਨਾਲ ਹੋਰ ਅੱਛਾ ਰਿਸਪੌਂਸ ਮਿਲੇ See, but the thing is, we make music that we enjoy making. You know, agar Bollywood that matlab koi opportunity aave, aise ye nahi kehte ki we wouldn't take it. I mean, Bollywood is the biggest platform in the world. Tuhanu pata hai na? But mostly, jehdi jidda gaana Bollywood de vich janda. ਇਸ ਸਿਚੁਏਸ਼ਨ ਗਾਣਾ ਹੁੰਦਾ ਆ ਜਾਂ ਕੁਝ ਵੀ ਹੁੰਦਾ ਉਹ ਮਤਲਬ ਦੈਟ ਵਿਲ ਹੈਵ ਟੂ ਬੀ ਸਮ ਸੈਪਰੇਟ ਪ੍ਰੋਜੈਕਟ ਸਾਡੇ ਗਾਣੇ ਸਾਰੇ ਦੇ ਫਿਲਮਾਂ ਚ ਆਏ ਆਲਰੇਡੀ ਬਟ ਇਨ ਹਿੰਦੀ ਫਿਲਮਸ ਆਬਵੀਅਸਲੀ ਬਹੁਤ ਸਾਰੇ ਤੁਹਾਨੂੰ ਤਾਂ ਪਤਾ ਹੀਗਾ ਦਾਰੂ ਵਾਲਾ ਦੇ ਵੀ ਵਾਂਟ ਰੀਡ ਆਊਟ ਆਬਵੀਅਸਲੀ ਸਾਡਾ ਪ੍ਰਾਇੋਰਟੀ ਇਹ ਹੈ ਤਾਂ ਅਸੀਂ ਆਬਵੀਅਸਲੀ ਸਾਡੇ ਵਾਸਤੇ ਗਲੋਬਲ ਆਡੀਅנס ਵਾਸਤੇ ਗਾਣਾ ਕਰਦੇ ਹਾਂ ਕੋਈ ਪ੍ਰੋਜੈਕਟ ਵਾਸਤੇ ਨਹੀਂ ਕਰਦੇ ਕੋਈ ਸੀਨ ਵਾਸਤੇ ਨਹੀਂ ਜਿੱਦਾਂ ਹੈਗਾ ਤਾਂ ਕਾਕੇ ਨਹੀਂ ਅਸੀਂ ਉਸ ਫਸੀ ਵੀ ਕਾਫੀ ਅਸੀਂ ਇਦਾਂ ਨਹੀਂ ਕੋਈ ਅਸੀਂ ਹਰ ਕੁਝ ਕਰੀ ਜਾਣਾ ਪਰ ਅਸੀਂ ਕਾਫੀ ਇੰਨੇ ਹੁਣ ਆਬਵੀਅਸਲੀ ਸਾਲਾਂ ਦਾ ਅਸੀਂ ਕੰਮ ਕਰਦੇ ਆਂਦੇ ਐਕਸਪੀਰੀਅੰਸ ਆ ਜਾਂਦਾ 25 30 ਸਾਲ ਦਾ ਹੁਣ ਕਰੈਕਟ ਓਪਰਚੁਨਿਟੀ ਅੱਛੀ ਓਪਰਚੁਨਿਟੀ ਆਏਗੀ ਤਾਂ ਉਸਕੋ ਕਬੂਲ ਕਰਾਂਗੇ ਪਰ ਭਾਜੀ ਤੁਸੀਂ ਬਾਲੀਵੁੱਡ ਦੇ ਵਿੱਚ ਆਲਰੇਡੀ ਗਾ ਚੁੱਕੇ ਹੋ ਹਾਂਜੀ ਬਿਲਕੁਲ ਬਹੁਤ ਸਾਰੇ ਤੁਸੀਂ ਗੀਤ
ਗੀਤ ਗਾਏ ਨੇ ਹਨਾ ਉਹਨਾਂ ਦੇ ਵਿੱਚ ਸਾਨੂੰ ਇੱਕ ਗੀਤ ਸੁਣਾ ਦੇ ਪਲੀਜ਼ ਹੋ ਥੋੜਾ ਦਾਰੂ ਵਿੱਚ ਪਿਆਰ ਮਿਲਾ ਦੇ ਥੋੜਾ ਦਾਰੂ ਵਿੱਚ ਪਿਆਰ ਮਿਲਾ ਦੇ ਨਸ਼ੇ ਦੀ ਬੰਦ ਬੋਤਲੇ ਨਸ਼ੇ ਦੀ ਬੰਦ ਬੋਤਲੇ ओ मेरी अखियां दी प्यास बुझा दे मेरी अखियां दी प्यास बुझा दे ओ नशे दिए बंद बोतले नशे दिए बंद बोतले क्या बात है जी क्या बात है ग्रेट गुड समथिंग वेरी गुड Forget the singing, he's an actor. Bollywood actors. Bilkul ji, bilkul. Achha, Paji, hona baje Punjabi audience di gal kariye. Haan ji. To saade Punjabi audience li tusi agge kuch nawa leke aa rahe ho. The main thing here is that aise ek journey te ture hoye hain. Haan ji, haan ji. Aise rasta fare aayega, jehda matlab we are excited about it. Sanu eh nahi pata jidda Paji ne kehnde si ki aise koi matlab koi master plan nahi banayegi. We are just having fun with what we're doing and kal dekhne hain aur upar wale ne ki leke aana hai. Yeah, gaana enjoy karo. ਬਹੁਤ ਬਹੁਤ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਸ਼ੋਅ ਦੇ ਵਿੱਚ ਤੁਸੀਂ ਆਏ ਪੀਟੀਸੀ ਨੈਟਵਰਕ ਤੁਹਾਨੂੰ ਢੇਰ ਸਾਰੀ ਵਿਸ਼ੇਸ ਦਿੰਦਾ ਤੁਹਾਡੇ ਫਿਊਚਰ ਪਲਾਨਸ ਵਾਸਤੇ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ